हाँ जी सत श्री अकाल सारयां नूं द लोफर्स मरिंडा आ देखो आ शूज़ वाला जिहड़ा ब्रांड आ जिहड़े मेरे शूज़ ने ये भरा ने बनाए ने आ जिहड़ा मैनूं कल कई जणे पुछी जांदे सी ना आ देखो आ पॉलिश वाला ये शूज़ इहदे नाल साफ हुंदे ने बहुत प्रॉपर तरीके नाल तां करके लाया होया ते आ जाओ अंदर चलदे आ ते तुहानूं इक सरप्राइज़ लई इत्थे मैं आया आ देखो इधर भरा दी फोटो ये कितें लगी हुई सी उत्थों उतारी आ तो उतारी क्यों है ये कारण ही गलबात करनी है बस थोन दसदे इधर ओनर खुद आप ओनर जेडे दुकान दे वो खड़े ने उधर साढ़े हुंदल साहब बैठे ने आ मेरिया भैन इधर इन्होंने भी थोड़ा इंट्रोड्यूस कराने आ देखो ये शॉप आ पहला तो तुम शॉप से निगाह मारो जे मैनू करते रहेंगे भी कितों लें समान आ सारा पजामिया का वो है ब्लॉक आ शर्टा का ब्लॉक है जी आ शूज वाला आ गया जी ठीक है बाकी आ देखो अटैची भी पे ने आ शर्टा तो आ शूज आ गए आ भी देखो शर्ट वरायटी बहुत आ कला जीना वाला हो इधर मेरी भैन भी परस पुरस है हाँ जी ओनर साहब की दस हाँ अच्छा शूज पे ने जो स्टोर खरीदने वाला बने बंदा है ना एक अपीने जी सब शौक है नक्शा जेड़ा महाराणा रणजीत सिंह वेले का पूरे पंजाब का पहला पंजाब एडा हुंदा सी देख लो मुड़ के वंडियां पै गई हूँ तो छोटा हो गया आ पहले वाले पंजाब का नक्शा तो सामभ के रखे तो एक सिद्धू वीरे ने भी गिफ्ट किया इस टालर ने ठीक है सिद्धू वीरे के घरे भी पिया गया एक ठीक है वीरे ने बहुत शौक से यार कहना वीरे ने देख ला फ्रेम कराए ने आप उदा रखी बैठे थी कहना फ्रेम करके दो मैनू भी समझूगा फिर नहीं उदा ही थोड़ा कहना कहना पाड़ सिद्धू भाई दाद सही गल है जिन्या शूज एक चक के लिया माड़ा जा बेचन मतलब डिजाइन वीरे ने डिजाइन तो वीरे ने किया वीरे ने देख लो इन आप दे दिमाग ने इन सोच के दसिया स्केच बना के चल कर माड़ा जा दिखा माड़ा जा दो कर मेन अज तक समझ ही नहीं लग्या मैं थोनू ना ट्रालिया पेंटर कोई फर्क ही नहीं समझदा अच्छा तुसी की करदे हो फोटो बनाने लगे ने सिद्धू वीरे दी केड़ा पोर्ट्रेट बनाना दिखाओ पहला दा दसो अच्छा ओके हां भी नहीं ली सी टी शर्ट इथो ही हां पेंट भी ठीक है अच्छा ये बनाना तो आ वीरे हुणी आ भैन आ वीरा भी इन्हां दी टीम दा मेंबर है इन्हां दी एक टीम है आ भी आ कैनवास देखो जिहड़ा कंध दे पिछे जिहड़ा बनाया होया ना प्रॉपर सारा वॉल ते वो सारी वॉल इन्हां ने बनाई है रंग टोला दे नाम तो इन्हां दा पेज है रंग टोला ही है ना ते हुण इह सिद्धू वीरे दा ते जदों पूरी होगी तुहानूं पूरी वीडियो च फिर दिखावांगे हाले काम चल रहा मैं आख्या मैं भी जो कल कंप्लीट हो गया बाकी वीडियो कल बनावांगे आ देखो इन्होंने मेन स्केच या रूपरेखा तो तैयार करती है यदि आ देखो हम बाकी ये कहते भी वीरे हौली हौली लगे पे हैं कल तक ये तैयार कल तक हो जूगा है जमा रेडी हो जू तो होर तुसी कित्थे कित्थे काम किया मतलब ओके किसी ने कोई बॉल ना जी करवानी होंगी मान लो किसी के कंध कई के पुछ रहे होंगे मैं मैसेज कैलीग्राफी कहने नहीं अच्छा अच्छा ओनू कैलीग्राफी किनू कहते ओके हाँ जिथे बहुत सोहनिया सोहनिया चीजा बनाई ने हम तुम कोई चीज बनवा नंबर भी मैं मेंशन कर दूंगा
ਤੇ ਇਹਨਾਂ ਦਾ ਪੇਜ ਇੰਸਟਾਗ੍ਰਾਮ ਤੇ ਰੰਗ ਟੋਲਾ ਇਹ ਕੁੜੀਆਂ ਸਾਰੀਆਂ ਬਹੁਤ ਮਿਹਨਤੀ ਨੇ ਕਿੰਨੇ ਜਣੇ ਦੀ ਟੀਮ ਆ ਤੁਹਾਡੀ ਆਪਣੀ ਟੀਮ ਵੈਸੇ ਆਰਟਿਸਟ ਹੈਗੇ ਕਾਫੀ ਜ਼ਿਆਦਾ ਆ ਹਾਂ ਡਿਪੈਂਡ ਕਰਦਾ ਆਪਣ ਕਿੰਨੇ ਆਰਟਿਸਟ ਅੱਛਾ ਉਹ ਕੰਮ ਕਿੰਨਾ ਮਿਲਿਆ ਹਾਂਜੀ ਤੇ ਉਹਨਾਂ ਦੋਨੋਂ ਅਸੀਂ ਅੱਛਾ ਉਹਨਾਂ ਦੋਨੋਂ ਨੇ ਬਾਕੀ ਉਹ ਜਿਹੜੇ ਨਾਲ ਮਤਲਬ ਟੀਮ ਉਹ ਫਿਰ ਉਹਨਾਂ ਨੂੰ ਉਸ ਹਿਸਾਬ ਨਾਲ ਹਾਇਰ ਕਰ ਲਈਦਾ ਇਹਨਾਂ ਦਾ ਬੜਾ ਸੋਹਣਾ ਕੰਮ ਆ ਪੇਜ ਤੇ ਜਾ ਕੇ ਦੇਖੋ ਬਾਕੀ ਆ ਦੇਖੋ ਪੇਂਟਿੰਗ ਬਣ ਰਹੀ ਆ ਬਾਕੀ ਕੱਲ ਨੂੰ ਇਹ ਪੂਰੀ ਬਣ ਜੂਗੀ ਫਿਰ ਤੁਹਾਨੂੰ ਦਿਖਾਵਾਂਗੇ ਠੀਕ ਆ ਬਹੁਤ ਸੋਹਣਾ ਕੰਮ ਕਰਦੀਆਂ ਨੇ ਕੁੜੀਆਂ ਤੁਹਾਨੂੰ ਦਵਾਵਾਂ ਬਹੁਤ ਬਹੁਤ ਮਿਹਨਤੀ ਨੇ ਕੁੜੀਆਂ ਬਹੁਤ ਠੀਕ ਹੈ ਬਾਕੀ ਇਹਨਾਂ ਦਾ ਕੰਮ ਤੁਸੀਂ ਪੇਜ ਤੇ ਜਾ ਕੇ ਦੇਖਿਓ ਠੀਕ ਹੈ ਜੀ ਲਓ ਜੀ ਬਹੁਤ ਮਿਹਨਤੀ ਕੁੜੀਆਂ ਨੇ ਆਹ ਦੇਖੋ ਰੂਪ ਰੇਖਾ ਜੀ ਦੇ ਵੀ ਦਿੱਤੀ ਹਨਾ ਹਜੇ ਬਣ ਰਿਹਾ ਤੁਹਾਨੂੰ ਬਣਦਾ ਬਣਦਾ ਦਿਖਾਵਾਂਗੇ ਸਾਰਾ ਵੀ ਕਿਵੇਂ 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 ਹਨਾ ਹੌਲੀ ਹੌਲੀ ਬਣਦਾ ਇਹ ਤੇ ਕਿੰਨੀ ਮਿਹਨਤ ਵਾਲਾ ਕੰਮ ਆ ਤੇ ਕਿੰਨੀ ਬਰੀਕੀ ਵਾਲਾ ਹਰੇਕ ਦੇ ਬਸ ਦਾ ਰੋਗ ਨਹੀਂ ਹੈਗਾ ਇਹ ਠੀਕ ਹੈ ਨਾ ਇਹ ਵੀ ਪਰਮਾਤਮਾ ਨੇ ਕਿਸੇ ਨੂੰ ਕਲਾ ਬਖਸ਼ੀ ਹੁੰਦੀ ਹੈ ਕੋਈ ਬੰਦਾ ਬਣਾ ਸਕਦਾ ਜੀ ਤੇ ਕਿਰਪਾ ਪਰਮਾਤਮਾ ਦੀ ਠੀਕ ਹੈ ਨਾ ਆ ਭਰਾ ਤੇ ਕਿਰਪਾ ਜਿਹੜਾ ਲੱਗਿਆ ਪਿਆ ਠੀਕ ਹੈ ਜੀ ਆਹ ਤਾਂ ਮੈਨੂੰ ਤਾਂ ਤੂੰ ਹੀ ਲੱਗਦੀਆਂ ਨੇ ਹੈਲਪ ਜੀ ਕਰਾਉਂਦੀਆਂ ਲੱਗਦੀਆਂ ਤੇਰੀਆਂ ਮਿਹਨਤ ਤੂੰ ਆ ਕਿ ਨਹੀਂ ਐ ਨਹੀਂ ਹੈਗਾ ਕੁਛ ਠੀਕ ਹੈ ਠੀਕ ਹੈ ਠੀਕ ਹੈ ਕੱਲ ਤੱਕ ਬਣ ਜੂਗਾ ਕੱਲ ਨੂੰ ਫਿਰ ਫਾਈਨਲ ਤੁਹਾਨੂੰ ਦਿਖਾਵਾਂਗੇ ਆਹ ਦੇਖੋ ਆਹ ਵੀ ਬਣਾਈ ਜਾਂਦੀ ਹੈ ਸਾਰਾ ਸਮਾਨ ਵਰਤਿਆ ਜਾਂਦਾ ਇਹ ਕਿਹੜੇ ਕਲਰ ਹੁੰਦੇ ਆ ਵੀਰੇ ਅਕ੍ਰੈਲਿਕ ਕਲਰ ਹੈ ਅਕ੍ਰੈਲਿਕ ਕਲਰ ਅੱਛਾ ਇਹਨੇ ਕਾਲੀ ਨੇ ਬੋਲਿਆ ਕੱਲ ਤੀਹ ਦਾ ਸਮਝ ਨਹੀਂ ਆਉਂਦੀ ਤੇਰੀ ਠੀਕ ਹੈ ਨਾ ਆਹ ਦੇਖੋ ਬਣੀ ਜਾਂਦਾ ਵੀਰਾ ਪਾਉਂਦਾ ਸੀ ਖੁੱਲੇ ਕੱਪੜਿਆਂ ਦਾ ਸ਼ਕੀਨ ਸੀਗਾ ਠੀਕ ਹੈ ਤੇ ਇੱਕ ਤੈਨੂੰ ਹੋਰ ਸਭ ਤੋਂ ਵੱਡੀ ਗੱਲ ਦੱਸਾਂ ਆਨਰ ਜੀ ਉਰੇ ਆਇਓ ਇੱਕ ਮਿੰਟ ਗੱਲ ਸੁਣਿਓ ਇੱਕ ਮੜਾ ਉਹ ਦੱਸੋ ਵੀ ਇੱਕ ਤੁਹਾਨੂੰ ਜਿਹੜੀ ਸਭ ਤੋਂ ਵੱਡੀ ਗੱਲ ਦੱਸਣੀ ਸੀ ਵੀ ਇਸ ਦੁਕਾਨ ਦੇ ਵਿੱਚ ਸਿੱਧੂ ਵੀਰੇ ਤੋਂ ਬਿਨਾ ਹੋਰ ਕੋਈ ਗਾਣਾ ਨਹੀਂ ਚੱਲਦਾ ਕੋਈ ਗਾਣਾ ਨਹੀਂ ਚੱਲਦਾ ਇਹ ਪ੍ਰੋਮਿਸ ਆ ਇਹਦਾ ਆਪਦੇ ਆਪ ਨਾਲ ਸਵੇਰੇ ਬਾਬਾ ਜੀ ਚੱਲਦੇ ਨੇ 11:30 12 ਵਜੇ ਤੱਕ ਉਸ ਤੋਂ ਬਾਅਦ ਪੈਨ ਡਰਾਈਵ ਸਿੱਧੂ ਵੀਰੇ ਵਾਲੀ ਲੱਗ ਜਾਂਦੀ ਆ ਪਹਿਲੀ ਗੱਲ ਤਾਂ ਇੱਕ ਮੈਨੂੰ ਹੋਰ ਪੁੱਛਦੇ ਹੁੰਦੇ ਆ ਜਿਹੜੀਆਂ ਵੀਰੇ ਦੀਆਂ ਦੁਕਾਨ ਵਾਲੀਆਂ ਵੀਡੀਓ ਸੀਗੀਆਂ ਉਹ ਇਸ ਦੁਕਾਨ ਦੀਆਂ ਨੇ ਇੱਥੇ ਆਇਆ ਜੀ ਸਿੱਧੂ ਵੀਰਾ ਇਸ ਦੁਕਾਨ ਤੇ ਦੋ ਵਾਰੀ ਉਹਨੇ ਵਿਜ਼ਿਟ ਕੀਤਾ ਆਪ ਵੀਰਾ ਕਹਿੰਦਾ ਵੀ ਆਪਾਂ ਦੁਕਾਨ ਤੇ ਚੱਲ ਕੇ ਆਈਏ ਵਿਜ਼ਿਟ ਕਰਨ ਦਾ ਵੀ ਤੁਹਾਨੂੰ ਕਾਰਨ ਦੱਸ ਦਿੰਦਾ ਉਹਨੇ ਮੈਨੂੰ ਕਿਹਾ ਕਹਿੰਦਾ ਤੁਸੀਂ ਆਪ ਜੀਨਾ ਲੈ ਆਉਂਦੇ ਹੋ ਦੁਕਾਨਾਂ ਤੋਂ ਜਾ ਕੇ ਕਹਿੰਦਾ ਮੈਨੂੰ ਤੁਸੀਂ ਇਹ ਅੱਗੇ ਕੀ ਕਰਦਾ ਜੀ ਵੀ 8-10 ਜੀਨਾ ਲੈ ਜਾਂਦਾ ਜੀ ਵੀਰੇ ਇਹਨਾਂ 'ਚ ਪਾ ਲਓ ਉਹ ਕਹਿੰਦਾ ਯਾਰ ਮੈਨੂੰ ਐਂ ਕਿਉਂ ਕਰਦੇ ਹੁੰਦੇ ਆ ਮੈਨੂੰ ਵੀ ਉਵੇਂ ਜਿਵੇਂ ਤੁਸੀਂ ਆਪ ਖਰੀਦਦੇ ਆ ਮੈਂ ਉਵੇਂ ਚੈੱਕ ਕਰਕੇ ਕਹਿੰਦਾ ਲੈ ਕੇ ਆਊਂਗਾ ਤੁਸੀਂ ਤਾਂ ਆਪਦੀ ਪਸੰਦ ਦੀਆਂ ਮੈਨੂੰ ਲਿਆ ਦਿੰਦੇ ਆ ਕਹਿੰਦਾ ਇਹ ਚੀਜ਼ ਦੱਸਣ ਵਾਲੀ ਸੀਗੀ ਤੁਹਾਨੂੰ ਠੀਕ ਹੈ ਤੇ ਹੁਣ ਉਹ ਜਿਹੜੀ ਫੋਟੋ ਆ ਆ ਵੀ ਆ ਮੈਂ ਲੈ ਜਾਣੀ ਆ ਇਹ ਆਪਾਂ ਫਲੈਟ ਤੇ ਹੀ ਕਿਹਾ ਤੈਨੂੰ ਤਾਂ ਹੀ ਕਹਿੰਦਾ ਆ ਉੱਥੇ ਲੈ ਜਾਣੀ ਆ ਬਸ ਡਨ ਇਹ ਮੇਰੇ ਘਰੇ ਜਾਊਗੀ ਜੀ ਹੁਣ ਤਾਂ ਥੈਂਕ ਯੂ ਤੇਰਾ ਵਾ ਹੁਣੀ ਹੁਣੀ ਹਾਂ ਡਨ ਜੀ ਡਨ ਤੇ ਇੱਕ ਮਸ਼ੀਨ ਇਦੂ ਬਾਅਦ ਚਲਾਉਂਦੇ ਹਾਂ ਜੀ ਹੁਣ ਵੀਰੇ ਚਲਾਓ ਮਾੜੀ ਜੀ ਲਾਓ ਉਹਦੀ ਸਵਿੱਚ ਤੁਹਾਨੂੰ ਦਿਖਾਈਏ ਸਾਰਿਆਂ ਨੂੰ ਔਨ ਕਰੋ ਜੀ ਕਹਿ ਦੂਜੀ ਗੱਲ ਹੋਰ ਜਦੋਂ ਵੀ ਕੋਈ ਕਸਟਮਰ ਆਉਣੇ ਹੁਣ ਤੂੰ ਉੱਥੇ ਫੋਟੋ ਲੈਣੀ ਆ ਸਾਰਿਆਂ ਨਾਲ ਤਾਂ ਕਿ ਸਿੱਧੂ ਵੀਰੇ ਵਾਲੀ ਫੋਟੋ ਆਵੇ ਬੈਕ ਤੇ ਠੀਕ ਹੈ ਮੈਂ ਤੈਨੂੰ ਪਹਿਲਾਂ ਹੀ ਤਾਂ ਹੀ ਕਿਹਾ ਸੀ ਆ ਲਾਉਣਾ ਉਹ ਫੋਟੋ ਸਾਨੂੰ ਥੋੜੀ ਛੋਟੀ ਲੱਗਦੀ ਸੀ ਹਾਂ 6 ਫੁੱਟ ਦਾ ਬੰਦਾ ਸੀ ਉਹ 6.5 ਫੁੱਟ ਦਾ ਉਹਦੇ ਵਾਸਤੇ ਫੋਟੋ ਛੋਟੀ ਸੀ ਤਾਂ ਕਰਕੇ ਉਹ ਬੜਾਈ ਠੀਕ ਹੈ ਡਨ ਠੀਕ ਹੈ ਓਕੇ।